ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਅਤੇ ਸਵਾਗਤ ਹੈ ਜੀ ਤੁਹਾਡਾ ਮੇਰੇ ਯੂਟਿਊਬ ਚੈਨਲ ਦੇ ਵਿੱਚ। ਅਤੇ ਅੱਜ ਹੈਗਾ ਜੀ ਦਿਨ ਐਤਵਾਰ, ਤਰੀਕ ਹੈਗੀ ਹੈ ਜੀ 9 ਜੂਨ, ਅਤੇ ਮੈਂ ਆਪਣਾ ਬਲੌਗ ਜੀ ਸਵੇਰ ਤੋਂ ਸ਼ੁਰੂ ਕੀਤਾ। 9 ਕੁ ਵਜੇ ਦਾ ਟਾਈਮ ਹੋਣਾ ਅਤੇ ਇੱਧਰ ਮੈਂ ਵਾਸ਼ਰੂਮ ਜਾ ਕੇ ਚਾਹ ਚੂ ਪੀ ਚੁੱਕੀ ਹਾਂ ਅਤੇ ਮੈਂ ਮਟਰ ਛਿਲਦੀ ਪਈ ਹਾਂ। ਅਤੇ ਅੱਜ ਜੀ ਰਾਤ ਦੀ ਮੇਰੀ ਤਬੀਅਤ ਨਾ ਬਹੁਤ ਜ਼ਿਆਦਾ ਖਰਾਬ ਸੀਗੀ ਅਤੇ ਬਹੁਤ ਜ਼ਿਆਦਾ ਸਰੀਰ ਦੇ ਵਿੱਚ ਨਾ ਮੇਰੇ ਬਹੁਤ ਜ਼ਿਆਦਾ ਹੱਥਾਂ ਪੈਰਾਂ ਦੇ ਵਿੱਚ ਦਰਦ ਹੋਈ ਜਾ ਰਿਹਾ ਅਤੇ ਕੰਮ ਵੀ ਨਹੀਂ ਮੇਰੇ ਕੋਲੋਂ ਹੋ ਰਿਹਾ, ਬਹੁਤ ਹੀ ਜ਼ਿਆਦਾ ਹੋ ਰਿਹਾ ਪਤਾ ਨਹੀਂ ਕਿਉਂ। ਅਤੇ ਹੁਣ ਦੇਖਦੀ ਹਾਂ, ਅੱਜ ਤਾਂ ਸੰਡੇ ਹੈ, ਕੱਲ੍ਹ ਫਿਰ ਦੇਖਾਂਗੀ ਡਾਕਟਰ ਕੋਲ ਜਾ ਕੇ ਕੋਈ ਦਵਾਈ ਦਵੂਈ ਲਿਖ ਦੇਣਗੇ ਡਾਕਟਰ ਚੈੱਕ ਚੁੱਕ ਕਰਕੇ ਵੀ ਕਿਉਂ ਇੱਦਾਂ ਹੋ ਰਿਹਾ ਪੇਨ ਵਗੈਰਾ। ਅਤੇ ਲਓ ਜੀ ਮੈਂ ਮਟਰ ਮੁਟਰ ਔਖੇ ਸੌਖੇ ਛਿਲਤੇ ਸੀ, ਨਹਾ ਨੂ ਕੇ ਆਈ ਹਾਂ, ਥੋੜ੍ਹੇ ਬਹੁਤੇ ਭਾਂਡੇ ਭੁੰਡੇ ਜੋੜੇ ਨੇ ਰਸੋਈ ਦੇ ਵਿੱਚ, ਫਿਰ ਖੜਿਆ ਨਹੀਂ ਜਾ ਰਿਹਾ ਸੀ, ਮੈਨੂੰ ਬਹੁਤ ਜ਼ਿਆਦਾ ਘਬਰਾਹਟ ਜੀ ਹੋਣ ਲੱਗ ਗਈ, ਜ਼ਿਆਦਾ ਪੇਨ ਬਹੁਤ ਜ਼ਿਆਦਾ ਹੋ ਰਹੀ ਹੈ ਹੱਥਾਂ ਪੈਰਾਂ 'ਚ। ਫਿਰ ਜੂਈ ਦੇ ਪਾਪਾ ਨੇ ਸੰਭਾਲਿਆ ਹੁਣ ਰਸੋਈ ਦਾ ਕੰਮ, ਆ ਦੁੱਧ ਉਬਾਲ ਕੇ ਨਾ ਇੱਥੇ ਬਾਹਰ ਰੱਖ ਦਿੱਤਾ, ਮੈਂ ਠੰਡਾ ਹੋ ਜੂਗਾ ਫਿਰ ਫਰਿੱਜ 'ਚ ਰੱਖ ਦਾਂਗੇ, ਪੱਖੇ ਦੀ ਹਵਾ 'ਚ ਰੱਖ ਦਿੱਤਾ। ਅਤੇ ਮੈਂ ਆ ਕੇ ਲੇਟ ਗਈ ਸੀਗੀ, ਮਟਰ ਮੁਟਰ ਛਿਲਤੇ ਸੀ, ਫਿਰ ਇਹ ਆਪੀ ਸਬਜ਼ੀ ਸੁਬਜ਼ੀ ਬਣਾ ਰਹੇ ਨੇ ਅਤੇ ਸਬਜ਼ੀ ਦਾ ਕਲਰ ਦੇਖੋ ਜੀ ਕਿੰਨਾ ਵਧੀਆ ਲੱਗਦਾ ਵਾ, ਸਬਜ਼ੀ ਬਣੀ ਵੀ ਬਹੁਤ ਜ਼ਿਆਦਾ ਟੇਸਟੀ ਸੀਗੀ। ਅਤੇ ਫਿਰ ਥੋੜ੍ਹੇ ਜਿਹੇ ਭਾਂਡੇ ਮੈਂ ਮਾਂਜਤੇ ਸੀ ਪਹਿਲਾਂ, ਫਿਰ ਮੇਰੇ ਤੋਂ ਖੜਿਆ ਨਹੀਂ ਗਿਆ, ਫਿਰ ਮੈਂ ਲੇਟ ਗਈ ਸੀ ਆ ਕੇ, ਫਿਰ ਇਹਨਾਂ ਨੇ ਭਾਂਡੇ ਮਾਂਜੇ ਨੇ, ਹੁਣ ਸਬਜ਼ੀ ਵੀ ਬਣਾਤੀ ਸੀ ਅਤੇ ਭਾਂਡੇ ਭੁੰਡੇ ਮਾਂਜ ਕੇ ਕਿਚਨ ਦੀ ਵੀ ਸਫਾਈ ਕਰਤੀ ਸੀਗੀ। ਅਤੇ ਮੈਂ ਨਾ ਫਿਰ ਇੱਧਰ ਦੁੱਧ ਦਾ ਪਤੀਲਾ ਵੇਲਾ ਕਰ ਰਹੀ ਸੀਗੀ, ਬਹਿ ਕੇ ਜਿਹੜਾ ਔਖਾ ਸੌਖਾ ਕੰਮ ਹੋ ਰਿਹਾ ਸੀ ਮੇਰੇ ਕੋਲ ਉਹ ਕਰਦੀ ਵੀ ਸੀ, ਅਤੇ ਸਬਜ਼ੀ ਇਹਨਾਂ ਨੇ ਬਣਾਤੀ ਸੀਗੀ ਅਤੇ ਸਬਜ਼ੀ ਦਾ ਕਲਰ ਵੀ ਦੇਖੋ ਬਹੁਤ ਪਿਆਰਾ ਆਇਆ ਅਤੇ ਸਬਜ਼ੀ ਬਹੁਤ ਜ਼ਿਆਦਾ ਟੇਸਟੀ ਵੀ ਬਣਾਈ ਸੀਗੀ, ਬਿਲਕੁਲ ਐਂ ਲੱਗਦੀ ਸੀ ਜਿੱਦਾਂ ਆਪਾਂ ਕਿਸੇ ਢਾਬੇ ਤੋਂ ਬਹਿ ਕੇ ਖਾ ਰਹੇ ਹੁੰਦੇ ਹਾਂ ਸਬਜ਼ੀ, ਇੱਦਾਂ ਦਾ ਟੇਸਟ ਆ ਰਿਹਾ ਸੀ ਵਧੀਆ ਜਿਹਾ। ਅਤੇ ਉਸ ਤੋਂ ਬਾਅਦ ਜੀ ਫਿਰ ਇਹਨਾਂ ਨੂੰ ਨਾ ਗੇੜੇ ਦਾ ਫੋਨ ਆ ਗਿਆ ਸੀ, ਫਿਰ ਜਾਣਾ ਪਿਆ, ਫਿਰ ਮੈਂ ਚਲੋ ਹਿੰਮਤ ਕਰਕੇ ਨਾ ਫੁਲਕੇ ਬਣਾਏ ਨੇ, ਆਟਾ ਤਾਂ ਗੁੰਨਿਆ ਪਿਆ ਸੀਗਾ ਅਤੇ ਇੱਧਰ ਆਪਣਾ ਦੁੱਧ ਗਰਮ ਹੋ ਰਿਹਾ, ਅਤੇ ਮੈਂ ਕਿਹਾ ਚਲੋ ਆਈਸਕ੍ਰੀਮ ਬਣਾ ਲੈਂਦੀ ਹਾਂ, ਥੋੜ੍ਹੀ ਗਰਮੀ ਵੀ ਬਹੁਤ ਜ਼ਿਆਦਾ ਪੈ ਰਹੀ ਹੈ, ਠੰਡੀ ਠੰਡੀ ਆਈਸਕ੍ਰੀਮ ਖਾ ਲਾਂਗੇ ਦੁਪਹਿਰੇ। ਦੁੱਧ ਨੂੰ ਰੱਖ ਦਿੱਤਾ ਬਿਲਕੁਲ ਘੱਟ ਸਿੱਕ, ਅਤੇ ਹੌਲੀ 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 ਇਹਨੂੰ 2-2.5 ਘੰਟੇ ਲੱਗ ਜਾਣਗੇ ਦੁੱਧ ਨੂੰ ਆਰਾਮ ਨਾਲ ਕੱਢਦੇ ਕੱਢਦੇ, ਜਿੱਦਾਂ ਦੀ ਮੈਨੂੰ ਆਈਸਕ੍ਰੀਮ ਚਾਹੀਦੀ ਹੈ 2-2.5 ਘੰਟੇ ਆਰਾਮ ਨਾਲ ਲੱਗ ਜਾਣੇ ਨੇ। ਅਤੇ ਮੈਂ ਮੁੱਠੇ ਮੁੱਠੇ ਸੇਕ 'ਤੇ ਰੱਖ ਦਿੱਤਾ, ਵਿੱਚ ਵਿੱਚ ਬੇਟਾ ਹਿਲਾਉਂਦਾ ਰਹੂਗਾ ਇਹਨੂੰ। ਅਤੇ ਲਓ ਜੀ ਫੁਲਕੇ ਵਗੈਰਾ ਬਣਾਤੇ ਆ ਮੈਂ ਜਿੱਦਾਂ ਵੀ ਬਣੇ ਮੇਰੇ ਕੋਲੋਂ, ਅਤੇ ਆਪਣੀ ਅਤੇ ਬੇਟੇ ਦੀ ਰੋਟੀ ਪਾ ਰਹੀ ਹਾਂ, ਕਿਉਂਕਿ ਮੈਂ ਫਿਰ ਹੁਣ ਜਿਹੜੀ ਦਵਾਈ ਵੀ ਖਾਣੀ ਹੈ, ਸ਼ਾਇਦ ਦਵਾਈ ਖਾ ਕੇ ਥੋੜ੍ਹਾ ਫਰਕ ਪੈ ਜੂਗਾ, ਉਹ ਮੈਂ ਆਇਰਨ ਦੀ ਗੋਲੀ ਖਾਣੀ ਹੁੰਦੀ ਹੈ ਨਾ। ਅਤੇ ਇੱਧਰ ਜੀ ਦੁੱਧ ਦਾ ਪਤੀਲਾ ਉੱਪਰ ਤੱਕ ਭਰਿਆ ਹੋਇਆ ਸੀ, ਹੁਣ ਦੇਖੋ ਜੀ ਥੋੜ੍ਹਾ ਜਿਹਾ ਘੱਟ ਗਿਆ ਦੁੱਧ, ਹੌਲੀ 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 ਜਦੋਂ ਇਹਦਾ ਬਿਲਕੁਲ ਅੱਧ ਤੋਂ ਵੀ ਅੱਧ ਰਹਿ ਜੂਗਾ ਫਿਰ ਆਪਣੀ ਆਈਸਕ੍ਰੀਮ ਲਈ ਤਿਆਰ ਹੋ ਜੂਗਾ ਦੁੱਧ। ਅਤੇ ਬਸ ਜੀ ਹੁਣ ਮੈਂ ਕਿਹਾ ਖੰਡ ਪਾ ਦਿੰਦੀ ਹਾਂ ਮੈਂ,
ਦੁੱਧ ਦੇ ਹਿਸਾਬ ਨਾਲ ਹੀ ਮੈਂ ਇੰਨੀ ਕੁ ਖੰਡ ਪਾ ਰਹੀ ਹਾਂ। ਬਿਲਕੁਲ ਸਿੰਪਲ ਤਰੀਕੇ ਨਾਲ ਆਪਾਂ ਆਈਸਕ੍ਰੀਮ ਬਣਾ ਰਹੇ ਹਾਂ, ਸਿਰਫ ਦੋ ਚੀਜ਼ਾਂ ਨਾਲ। ਵੈਸੇ ਤਾਂ ਮੈਂ ਤਿੰਨ ਚੀਜ਼ਾਂ ਨਾਲ ਬਣਾਉਂਦੀ ਹੁੰਦੀ ਹਾਂ, ਅੱਜ ਮੇਰੇ ਕੋਲ ਤੀਸਰੀ ਚੀਜ਼ ਹੈ ਵੀ ਨਹੀਂ ਹੈ। ਅਤੇ ਬਸ ਫਿਰ ਦੋ ਚੀਜ਼ਾਂ ਨਾਲ ਹੀ ਆਪਣੇ ਦੁੱਧ ਅਤੇ ਖੰਡ ਦੇ ਨਾਲ ਹੀ ਬਸ ਆਈਸਕ੍ਰੀਮ ਬਣਾਵਾਂਗੇ, ਅਤੇ ਬਹੁਤ ਹੀ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੋਊਗੀ, ਤੁਹਾਡੇ ਨਾਲ ਸ਼ੇਅਰ ਕਰਾਂਗੀ ਮੈਂ। ਅੱਗੇ ਵੀ ਮੈਂ ਵੀਡੀਓ ਪਾਈ ਹੋਈਆਂ ਨੇ, ਪੁਰਾਣੀ ਮੇਰੀ ਵੀਡੀਓ 'ਚ ਜਾ ਕੇ ਤੁਸੀਂ ਦੇਖ ਸਕਦੇ ਹੋ। ਚਲੋ ਜੀ, ਦੁੱਧ ਨੂੰ ਵਿੱਚ ਵਿੱਚ ਕਦੀ ਮੈਂ ਹਿਲਾ ਰਹੀ ਹਾਂ, ਕਦੀ ਬੇਟਾ ਹਿਲਾ ਰਹਿੰਦਾ ਆ ਕੇ। ਅਤੇ ਹੁਣ ਮੈਂ ਰੋਟੀ ਰੂਟੀ ਖਾਧੀ ਹੈ, ਫਿਰ 10-15 ਮਿੰਟ ਤੱਕ ਦਵਾਈ ਖਾਵਾਂਗੀ। ਆ ਦੇਖੋ ਜੀ, ਹੁਣ ਦੁੱਧ ਹੋਰ ਜ਼ਿਆਦਾ ਘੱਟ ਗਿਆ, ਪੂਰਾ ਅੱਧਾ ਪਤੀਲਾ ਹੋ ਗਿਆ ਹੁਣ ਦੁੱਧ ਦਾ ਜਿਹੜਾ ਪੂਰਾ ਸੀਗਾ। ਆ ਦੇਖੋ ਸਾਡਾ ਤਾਂ ਇੱਦਾਂ ਨਾ ਮਲਾਈ 'ਚ ਵੀ ਬਣਨੀ ਸ਼ੁਰੂ ਹੋ ਗਈ ਹੈ। ਅਤੇ ਦੁੱਧ ਨੂੰ ਜੀ 2 ਘੰਟੇ ਹੋ ਗਏ ਸੀਗੇ, ਅਤੇ ਮੇਰੀ ਅੱਖ ਲੱਗ ਗਈ ਸੀ, ਅਤੇ ਬੇਟੇ ਨੇ ਆ ਦੇਖੋ ਸਾਰਾ ਗੈਸ ਦੇ ਉੱਤੇ ਕੱਢ ਦਿੱਤਾ, ਦੁੱਧ ਵੇਸਟ ਕਰਤਾ ਇਹਨੇ, ਥੋੜ੍ਹਾ ਜਿਹਾ ਹੀ ਬਚਿਆ ਹੁਣ ਆਈਸਕ੍ਰੀਮ ਵਾਸਤੇ। ਚਲੋ ਹੁਣ ਜਿੰਨਾ ਵੀ ਬਚਿਆ ਉਹਦੀ ਹੀ ਬਣਾਉਣੀ ਪੈਣੀ ਹੈ ਆਈਸਕ੍ਰੀਮ ਸਾਨੂੰ। ਅਤੇ ਬਹੁਤ ਜ਼ਿਆਦਾ ਦੇਖੋ ਜੀ ਧੁੱਪ ਪੈ ਰਹੀ ਹੈ, ਅੰਦਰ ਤੱਕ ਸਿੱਧੀ ਧੁੱਪ ਆ ਰਹੀ ਹੈ। ਅਤੇ ਇਹਨੂੰ ਜੀ ਮੈਂ ਨਾ ਫਰਿੱਜ ਦੇ ਵਿੱਚ ਰੱਖ ਦਿੱਤਾ ਸੀਗਾ, ਸਿਲਵਰ ਰੋਲ ਦੇ ਨਾਲ ਕਵਰ ਕਰਕੇ, ਅਤੇ ਮੈਂ